ਸਤਿ ਸ਼੍ਰੀ ਅਕਾਲ ਫਰੈਂਡ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅਤੇ ਅੱਜ ਫਰੈਂਡ ਆਪਾਂ ਬਣਾਉਣ ਲੱਗੇ ਹਾਂ ਪ੍ਰਾਈਨਸ ਬੀਨ ਦੀ ਫਲੀ। ਅਤੇ ਫਲੀਆਂ ਬਣਾਉਣ ਲਈ ਆਪਾਂ ਫਲੀ ਵਗੈਰਾ ਕੱਟ ਕੇ ਰੱਖ ਲਈਏ ਧੋ ਕੇ। ਅਤੇ ਆ ਕੜਾਹੀ ਦੇ ਵਿੱਚ ਮੈਂ ਤੇਲ ਪਾ ਲਿਆ, ਸਰ੍ਹੋਂ ਦਾ ਗਰਮ ਹੋ ਗਿਆ ਸੀਗਾ, ਜੀਰਾ ਪਾਤਾ। ਅਤੇ ਇੱਧਰ ਮੈਂ ਪਿਆਜ਼ ਅਤੇ ਅਦਰਕ ਅਤੇ ਹਰੀ ਮਿਰਚ ਨੂੰ ਵੀ ਬਰੀਕ ਕੱਟ ਲਿਆ, ਧੋ ਕੇ ਰੱਖਿਆ ਹੋਇਆ ਸੀਗਾ। ਅਤੇ ਹੁਣ ਆਪਾਂ ਜੀ ਜੀਰਾ ਆਪਣਾ ਭੁੰਨ ਹੋ ਗਿਆ, ਅਤੇ ਹੁਣ ਆਪਾਂ ਇਹਦੇ ਵਿੱਚ ਪਿਆਜ਼ ਪਾ ਕੇ ਥੋੜ੍ਹਾ ਜਿਹਾ ਪਿਆਜ਼ਾਂ ਨੂੰ ਵੀ ਭੁੰਨ ਲਾਂਗੇ। ਅਤੇ ਪਿਆਜ਼ ਜੀ ਆਪਣੇ ਥੋੜ੍ਹੇ ਜਿਹੇ ਆਪਾਂ ਭੁੰਨ ਲਏ ਨੇ, ਅਤੇ ਹੁਣ ਮੈਂ ਪਾ ਦਾਂਗੀ ਜੀ ਟਮਾਟਰ ਕੱਟੇ ਹੋਏ। ਅਤੇ ਜੇ ਤੁਸੀਂ ਚਾਹੋ ਤਾਂ ਮਸਾਲਾ ਪੀਸ ਕੇ ਵੀ ਬਣਾ ਸਕਦੇ ਹੋ, ਮੈਂ ਕੱਟ ਕੇ ਬਣਾ ਰਹੀ ਹਾਂ ਅੱਜ। ਅਤੇ ਹੁਣ ਜੀ ਮੈਂ ਲੂਣ ਪਾ ਦਾਂਗੀ, ਅਤੇ ਥੋੜ੍ਹੀ ਜਿਹੀ ਫਿਰ ਹਲਦੀ ਪਾ ਦਾਂਗੇ ਆਪਾਂ, ਜਿਹੜੇ ਆਪਾਂ ਆਮ ਸਬਜ਼ੀਆਂ ਦੇ ਵਿੱਚ ਮਸਾਲੇ ਪਾਉਂਦੇ ਹਾਂ ਉਹੀ ਪਾਵਾਂਗੇ। ਹਲਦੀ ਪਾਤੀ ਹੈ, ਲਾਲ ਮਿਰਚ ਪਾ ਦਾਂਗੇ। ਅਤੇ ਆ ਜੀ ਮੈਂ ਗਰਮ ਮਸਾਲੇ ਦੇ ਵਿੱਚ ਥੋੜ੍ਹੀ ਜਿਹੀ ਕਾਲੀ ਮਿਰਚ ਵੀ ਵਿੱਚ ਮਿਕਸ ਕੀਤੀ ਹੋਈ ਸੀਗੀ, ਸੁੱਕੇ ਧਨੀਆ ਦਾ ਪਾਊਡਰ ਪਾਤਾ ਥੋੜ੍ਹਾ ਜਿਹਾ। ਅਤੇ ਹੁਣ ਆਪਾਂ ਦੇਗੀ ਮਿਰਚ ਪਾ ਕੇ ਅਤੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਮਸਾਲੇ ਨੂੰ। ਅਤੇ ਟਮਾਟਰ ਜੀ ਆਪਣੇ ਪੱਕ ਚੁੱਕੇ ਨੇ ਥੋੜ੍ਹੇ ਜਿਹੇ, ਮੈਂ ਢੱਕ ਕੇ ਪਕਾ ਲਏ ਸੀਗੇ। ਅਤੇ ਹੁਣ ਆਪਾਂ ਫਲੀਆਂ ਅਤੇ ਆਲੂ ਧੋ ਕੇ ਰੱਖੇ ਹੋਏ ਸੀ ਜਿਹੜੇ, ਉਹ ਆਪਾਂ ਕੜਾਹੀ 'ਚ ਪਾਤੇ ਹੈ। ਅਤੇ ਹੁਣ ਇਹਨੂੰ ਆਪਾਂ ਸਬਜ਼ੀ ਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਮਿਕਸ ਕਰਨ ਤੋਂ ਬਾਅਦ ਅਤੇ ਥੋੜ੍ਹਾ ਜਿਹਾ ਇਹਦੇ ਵਿੱਚ ਮੈਂ ਪਾਣੀ ਪਾ ਦਾਂਗੀ ਕਿ ਜਿਹਦੇ ਨਾਲ ਆਲੂ ਆਪਣੇ ਚੰਗੀ ਤਰ੍ਹਾਂ ਪੱਕ ਜਾਣ। ਅਤੇ ਹੁਣ ਜੀ ਮੈਂ ਅੱਧਾ ਕੁ ਕੱਪ ਪਾਣੀ ਪਾਤਾ, ਅਤੇ ਆਲੂ ਆਪਣੇ ਚੰਗੀ ਤਰ੍ਹਾਂ ਇਹਦੇ ਨਾਲ ਪੱਕ ਜਾਣਗੇ। ਅਤੇ ਉਨਾ ਕੁ ਪਾਣੀ ਪਾਇਆ ਆਪਾਂ ਜਿੰਨਾ ਕੁ ਸਬਜ਼ੀ ਦੇ ਵਿੱਚ ਨਾਲ ਦੀ ਨਾਲ ਹੀ ਸੁੱਕ ਵੀ ਜਾਏਗਾ, ਅਤੇ ਨਾਲੇ ਸਬਜ਼ੀ ਵੀ ਆਪਣੀ ਪੱਕ ਜੂਗੀ। ਅਤੇ ਹੁਣ ਇਹਨੂੰ ਆਪਾਂ ਜੀ ਢੱਕ ਕੇ ਰੱਖ ਦਾਂਗੇ, 4-5 ਮਿੰਟ ਬਾਅਦ ਫਿਰ ਚੈੱਕ ਕਰ ਲਾਂਗੇ। ਹੁਣ ਆਪਾਂ ਢੱਕ ਕੇ ਰੱਖ ਦਿੰਦੇ ਹਾਂ, ਸਬਜ਼ੀ ਨੂੰ ਸੇਕਾ ਘਟਾ ਦਿੰਦੇ ਹਾਂ ਥੋੜ੍ਹਾ ਗੈਸ ਦਾ, ਅਤੇ 4-5 ਮਿੰਟਾਂ ਬਾਅਦ ਫਿਰ ਚੈੱਕ ਕਰਾਂਗੇ। ਜਦ ਨੂੰ ਆਪਾਂ ਜੀ ਰਾਇਤਾ ਤਿਆਰ ਕਰ ਲਿਆ ਆਪਾਂ ਇੱਧਰ, ਜਦ ਨੂੰ ਸਬਜ਼ੀ ਬਣਦੀ ਆ ਆਪਣੀ, ਅਤੇ ਨਾਲ ਹੀ ਫਿਰ ਆਪਣਾ ਲੰਚ ਦਾ ਟਾਈਮ ਹੋ ਚੱਲਿਆ। ਅਤੇ ਰਾਇਤੇ ਨੂੰ ਆਪਾਂ ਰੱਖ ਦਿੰਦੇ ਹਾਂ ਫਰਿੱਜ ਦੇ ਵਿੱਚ ਥੋੜ੍ਹਾ ਜਿਹਾ ਠੰਡਾ ਹੋਣ ਨੂੰ। ਅਤੇ ਹੁਣ ਜੀ ਸਬਜ਼ੀ ਆਪਣੀ ਬਣ ਗਈ ਹੋਈ ਹੈ। ਅਤੇ ਆ ਮੈਂ ਤੇ ਸੇਕਾ ਤੇਜ਼ ਕਰਕੇ ਥੋੜ੍ਹਾ ਜਿਹਾ ਇਹਨੂੰ ਸਬਜ਼ੀ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੀ, ਅਤੇ ਜਿਹੜਾ ਤੇਲ ਵੀ ਛੱਡਣਾ ਸ਼ੁਰੂ ਕਰਤਾ ਸਬਜ਼ੀ ਨੇ। ਅਤੇ ਥੋੜ੍ਹੀ ਜਿਹੀ ਆਪਾਂ ਭੁੰਨ ਲੈਂਦੇ ਹਾਂ ਸਬਜ਼ੀ ਨੂੰ, ਬਸ ਸਬਜ਼ੀ ਆਪਣੀ ਬਿਲਕੁਲ ਬਣ ਕੇ ਤਿਆਰ ਹੈ। ਅਤੇ ਇੱਧਰ ਫੁਲਕੇ ਵੀ ਸ਼ੁਰੂ ਹੋ ਗਏ ਨੇ ਆਪਣੇ ਬਣਨੇ। ਅਤੇ ਬਸ ਜੀ ਹੁਣ ਆਪਾਂ ਪਲੇਟਾਂ ਦੇ ਵਿੱਚ ਪਾ ਲਾਂਗੇ ਅਤੇ ਖਾ ਲਾਂਗੇ। ਹੁਣ ਜੀ ਆਪਣੀ ਪਲੇਟ ਵੀ ਤਿਆਰ ਹੋ ਗਈ ਹੈ ਲੰਚ ਦੀ, ਅਤੇ ਆਓ ਫਰੈਂਡ ਤੁਸੀਂ ਵੀ ਸਾਡੇ ਨਾਲ ਲੰਚ ਕਰ ਲਓ ਆ ਕੇ। ਅਤੇ ਜੇ ਫਰੈਂਡ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਆਈ ਹੋਵੇ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਤੁਹਾਨੂੰ ਮੇਰੀ ਵੀਡੀਓਸ ਅਤੇ ਮੇਰੀ ਰੈਸਪੀਆਂ ਕਿੱਦਾਂ ਦੀਆਂ ਲੱਗਦੀਆਂ ਨੇ। ਅਤੇ ਮੇਰੀ ਵੀਡੀਓ ਦੇਖਣ ਲਈ ਫਰੈਂਡ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਥੈਂਕ ਯੂ ਜੀ।